ਮਾਨ ਸਰਕਾਰ ਨੂੰ 6 ਮਹੀਨੇ ਹੋ ਗਏ ਨੇ ਤੇ ਕਿੱਦਾਂ ਦੀ ਕਾਰਗੁਜ਼ਾਰੀ ਲੱਗੀ ਹੁਣ ਤੱਕ ਵਧੀਆ ਰਹੀ ਵਧੀਆ ਕਾਰਗੁਜ਼ਾਰੀ ਜੀ ਵਧੀਆ ਲੱਗੀ ਬਹੁਤ ਵਧੀਆ ਕੀ ਕੀ ਕੰਮ ਤੁਹਾਨੂੰ ਵਧੀਆ ਲੱਗੇ ਜਿੰਨੇ ਭ੍ਰਿਸ਼ਟਾਚਾਰ ਦੇ ਕੰਨੇ ਨੂੰ ਨੱਥ ਪਾਈ ਆ ਪਾਈਏ ਕਿ ਨਹੀਂ ਪਹਿਲਾਂ ਦੀ ਸਰਕਾਰਾਂ ਨੇ ਕੀ ਪਾਇਆ ਮਾਨ ਸਰਕਾਰ ਨੂੰ 6 ਮਹੀਨੇ ਹੋ ਗਏ ਕਿੱਦਾਂ ਦੀ ਲੱਗੀ ਸਾਡੇ ਹੱਥ ਬਹੁਤ ਮਾੜੀ ਹੈ ਜੀ ਮਾੜੀ ਹੈ ਬਹੁਤ ਮਾੜੀ ਕਿਆ ਕੰਮ ਨਹੀਂ ਵਧੀਆ ਲੱਗਿਆ ਕੋਈ ਵੀ ਗੱਲਬਾਤ ਕੀਤੀ ਹੈ ਨਾ ਜੀ गरीब परिवार लिए कोई चाहती गल कोई नहीं की किसानों की की जिम्मेदार लिए हरेक लिए की है ना जी गरीब परिवार लिए कोई चाहती गल नहीं की गरीब करे की करे 300 रुपये देने गरीब की कितों लेगा वे हरेक क्यों 300 रुपये देनी है गरीब कितों लेके वे इन्ना खर्चा कितों करे हरेक महंगाई हुई है अज तक जी पहली सरकार थी उन्हें 75 साल हो गए अकालियां कांग्रेस काम करते अजे अपनी सरकार आम आदमी पार्टी अजे कि 6.5 महीने हुए हैं ठीक है जी 6.5 महीने से हम की कुछ कर दे मान सरकार 6 महीने हो गए कि लगी कारगुजारी लै पूरी वधिया जी पूरी सिरा पूरा सिरा ही लाती है हाँ लै पूरा सिरा खाली फिर दे हाँ पूरा सिरा लाता और हाली तक उन्होंने ना जो जनानिया देने ही है 100,000 रुपया वह भी नहीं दिता है तो ना बुढ़ापा पेंशन ना महंगाई कतलेआम शरेआम हो रहे ऐसा चाहूं राज ना मिले सबन को अन्न छोट बड़े सब बसे तो विदास रहे परेशान सानू मुफ्त की चीज कोई नहीं चाहिए हैगी नौकरियां दे नौजवान पढ़िया नू सत श्रीकाल तुसीं देख लो दान टाइम्स ते मैं हाँ हर्ष कौर दस दिए भगवंत मान की सरकार 6 महीने हो गए हैं तो अज आप लोगों ना गलबात करते हैं कि उन्होंने 6 महीने की कारगुजारी किदा की लगी तो किन्ने नंबर देंगे तो आप गलबात करते हैं पहुँच चुके हैं जिथे आप लोगों ना गल करते हैं मान सरकार 6 महीने हो गए हैं तो किदा की कारगुजारी लगी हुण तक वधिया रही वधिया कारगुजारी जी वधिया लगी बहुत वधिया की काम थोनू वधिया लगे जिन्ने भ्रिष्टाचार दे कन्ने नूं नत्थ पाई है पाई है कि नहीं पहलां दी सरकारां ने की पाया पाया किसी ने बहुत बढ़िया काम करी जाते हैं दस चो जो नंबर देने होंगे किन्ने दोगे किमें कि वधिया लगे उन्होंने काम तो दस चो कि नंबर दोगे नंबर तो चलो जो देने देने काम बहुत बढ़िया उन्होंने हो रहा है एवें नींदण वाली देखो जी उन्होंने 70 साल हो गए उन्होंने बहुत उन्होंने लुट लिया लोगों ठीक है हमने सच्ची सरकार आई है वो इन्हों नींदण से लगे हुए ने भी इन्हों आप किसी हिसाब न भजाइए आ गल है बस होर इन्हों कोई हो नहीं इन्हों भी ये उत्तों नहीं ना पै जान भी आप रह जाएंगे हाँ बहुत बढ़िया सरकार चला रहे ने बहुत भ्रिष्टाचार होर सारे नत्थ पा रहे हैं आप अगे भी गल करते हैं जोड़े भी लोग ने मान सरकार 6 महीने हो गए ने किदा दी लगी कारगुजारी बहुत बढ़िया लगी बहुत बढ़िया लगी कितने नंबर दोगे मान सरकार 100% पूरे पूरे हाँ हाँ तो आप अगे भी गलबात करते हैं क्योंकि 6 महीने हो गए ने सरकार नू कि बहुत सारी सरकार आई है पर एक नवी सरकार पंजाब च लिया गई है लोगों वालों तां पुछना कि कारगुजारी उन्हां दी किदां दी लगी अगे चल रहा सब मान सरकार दी 6 महीने हो गए ने उन्हां दी कारगुजारी किदां दी लगी हुण तक तुहानू पता ही होगा तुसीं रोज इत्थे रहिंदे हो वधिया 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 दस्सो किन्ने नंबर दोगे हैं दस ही दस दोगे हां तुहानू किदां दी लगी कारगुजारी कार ते आप चन्नी रहेगी दसे ते होर ਕੰਮ ਵਧੀਆ ਲੱਗੇਗੀ ਬਹੁਤ ਵਧੀਆ ਸਰਕਾਰ ਹੈ ਮੈਨੂੰ ਪਤਾ ਕੰਮ ਸਾਰੇ ਵਧੀਆ ਹੀ ਕਰੀ ਜਾਂਦਾ ਹੋਰ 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 ਨਵੀਂ ਸਰਕਾਰ ਆਈ ਹੈ ਲੱਗਦਾ ਫਾਇਦਾ ਹੋਇਆ ਕੁਝ ਫਾਇਦਾ ਹੋਇਆ ਪ੍ਰਾਣੀ ਨੇ ਕੀ ਕੀਤਾ ਕਿ ਕੋਈ ਵੀ ਨਹੀਂ ਕੀਤਾ ਕਿ ਨਵੀਂ ਨੇ ਫਾਇਦਾ ਹੀ ਕੀਤਾ ਹੋਰ ਆਧਾਰ ਕਾਰਡ ਬੰਦ ਹੋਵੇ ਆਧਾਰ ਕਾਰਡ ਬੰਦ ਹੋਣਾ ਚਾਹੀਦਾ ਆਧਾਰ ਕਾਰਡ ਬੰਦ ਹੋਣੀ ਚਾਹੀਏ ਉਹ ਸਰਕਾਰ ਕਿਦਾਂ ਦੀ ਲੱਗੀ ਮਾਨ ਸਰਕਾਰ ਨਵੀਂ ਕਹਾਂ ਹੈ 6 ਮਹੀਨੇ ਦੀ ਕੀ ਪਤਾ ਲੱਗਣਾ ਮਾਨ ਸਰਕਾਰ ਨੂੰ 6 ਮਹੀਨੇ ਹੋ ਗਏ ਕਿਦਾਂ ਦੀ ਲੱਗੀ ਸਾਡੇ ਹੱਥ ਬਹੁਤ ਮਾੜੀ ਹੈ ਜੀ बहुत माड़ी नहीं सानू कोई काम नहीं चंगा नहीं लगा ਇਹ ਬਾਦਲ ਸਰਕਾਰ ਦਾ ਬੰਦਾ ਹੈ ਮਾੜੀ ਕਹੂ ਪਰ ਪੁੱਛ ਲੈਨੇ ਆ ਕਾਤੋਂ ਮਾੜੀ ਲੱਗੀ ਕੀ ਕੰਮ ਸਰਕਾਰ ਨੇ ਕੋਈ ਮਤਲਬ ਨਹੀਂ ਸਾਨੂੰ ਮਾੜੀ ਲੱਗੀ ਸਾਨੂੰ ਕੋਈ ਵਧੀਆ ਨਹੀਂ ਲੱਗੀ ਕਿਹੜਾ ਕੰਮ ਨਹੀਂ ਵਧੀਆ ਲੱਗਿਆ ਕੋਈ ਵੀ ਗੱਲਬਾਤ ਕੀਤੀ ਹੈ ਨਾ ਜੀ ਗਰੀਬ ਪਰਿਵਾਰ ਲਈ ਕੋਈ ਚਾਹੀਦੀ ਗੱਲ ਕੋਈ ਨਹੀਂ ਕੀਤੀ ਕਿਸਾਨਾਂ ਲਈ ਕੀਤੀ ਜ਼ਿਮੀਂਦਾਰ ਲਈ ਤੇ ਹਰੇਕ ਲਈ ਕੀਤੀ ਹੈ ਨਾ ਜੀ ਗਰੀਬ ਪਰਿਵਾਰ ਲਈ ਕੋਈ ਚਾਹੀਦੀ ਗੱਲ ਨਹੀਂ ਕੀਤੀ ਬਸ ਉਹ ਧਰਨੇ ਲਾ ਲੈਂਦੇ ਹੈ ਨਾ ਜੀ ਉਹਨਾਂ ਦੇ ਪੱਖ ਦੇ ਹੋ ਜਾਂਦੇ ਠੀਕ ਉਹ ਕਰਾ ਲੈਂਦੇ ਨਾ ਤਾਂ ਹਾਂ ਕਰਾ ਲੈਂਦੇ ਆ ਗਰੀਬ ਪਰਿਵਾਰ ਲਈ ਹਜੇ ਤਾਂ ਕੋਈ ਹਾਂ ਚਾਹੀਦਾ ਕੰਮ ਨਹੀਂ ਕੀਤਾ ਮਾਨ ਸਰਕਾਰ ਨੇ गरीब परिवार दे कोई मदद नहीं गरीबी गरीब ये है कि गरीब है कि मैं दिहाड़ी का कोई जाता नहीं गा दिहाड़ी का कोई जाता नहीं गरीब जो दिहाड़ी पूछ जा वह कहता तू जाना तैं जाना अगला कहता है चन्नी साहब रह चुके दिहाड़ी आप तुरद कहते साढ़े जाना दिहाड़ी जट दस दे गरीब करे की करे
300 रुपये दे रही है गरीब की, कितों लेगा वे हरेक क्यों 300 रुपये दे रही है गरीब, कितों लेके वे इन्ना खर्चा, कितों हरेक महंगाई हुई है अज तक। मान सरकार नु 6 महीने हो गए ने, किदां दी लगी कारगुजारी थोनू? इन्हां ने पुछो पुत्ता ओ बैठे ने, थोनू किदां दी लगी केड़ी मान सरकार दी कारगुजारी, किदां चल रही है? ओ ठीक है पुत्रा, ठीक है ਤੁਹਾਨੂੰ ਕਿੱਦਾਂ ਦੀ ਲੱਗੀ ਕਾਰਗੁਜ਼ਾਰੀ 6 ਮਹੀਨੇ? ਬੇਕਾਰ ਹੈ ਜੀ, ਬੇਕਾਰ ਬਿਲਕੁਲ। ਕੀ ਕੰਮ ਵਧੀਆ ਨਹੀਂ ਲੱਗਿਆ? ਕੀ ਕੰਮ ਸਾਡਾ ਰੁਜ਼ਗਾਰ ਖਤਮ ਕਰਤਾ ਜੀ, ਰੁਜ਼ਗਾਰ ਖਤਮ ਹੋਰ ਰੁਜ਼ਗਾਰ ਖਤਮ ਹੋਇਆ ਪਿਆ ਜੀ। ਅੱਗੇ ਵੀ ਪੁੱਛ ਲੈਨੇ ਆਪਾਂ ਜਾ ਕੇ ਸਰ, ਕਾਰਗੁਜ਼ਾਰੀ ਕਿੱਦਾਂ ਦੀ ਲੱਗੀ ਮਾਨ ਸਰਕਾਰ ਦੀ ਤੁਹਾਨੂੰ? ਬਹੁਤ ਵਧੀਆ ਜੀ। ਵਧੀਆ ਲੱਗੀ, ਕਿੰਨੇ ਨੰਬਰ ਦੋਗੇ 10 ਦੇ ਵਿੱਚੋਂ ਜੀ? 10 ਦੇ ਵਿੱਚੋਂ ਦਵਾਂਗੇ ਜੀ, ਇਹਨਾਂ ਨੂੰ ਮਾਨ ਸਾਹਿਬ ਨੂੰ ਦਵਾਂਗੇ ਜੀ, ਪੂਰੇ 10 ਹੀ ਦਵਾਂਗੇ। 10 ਦੇਵਾਂਗੇ। ਕਿਹੜੇ ਕੰਮ ਤੁਹਾਨੂੰ ਵਧੀਆ ਲੱਗੇ? ਕੰਮ ਸਾਰੇ ਹੀ ਵਧੀਆ ਨੇ ਜੀ, ਕਰਪਸ਼ਨ ਦੇ ਅਤੇ ਮਾਈਨਿੰਗ ਦਾ ਜੋ ਹੈ ਸਿਸਟਮ ਵਧੀਆ ਹੋ ਗਿਆ, ਤੋ ਉਸ ਤੋਂ ਬਾਅਦ ਜੋ ਵੀ ਹੈ ਪ੍ਰੋਸੈਸ ਹੋ ਰਿਹਾ ਕੰਮ ਦਾ, ਟਾਈਮਲੀ ਜੋ ਹੋ ਰਿਹਾ ਸਭ ਕੁਝ, ਕਰਪਸ਼ਨ ਘੱਟ ਰਹੀ ਆ ਜਿਵੇਂ ਦੇਖ ਰਹੇ ਆ ਤੁਸੀਂ, ਵੀ ਸਭ ਕੁਝ ਵਧੀਆ ਹੀ ਹੋ ਰਿਹਾ। ਤੁਹਾਨੂੰ ਕਿੱਦਾਂ ਦੀ ਲੱਗੀ ਕਾਰਗੁਜ਼ਾਰੀ? ਪਹਿਲਾਂ ਦੱਸੋ ਮੈਡਮ ਜੀ, ਜਿਹੜੀ ਪਹਿਲੀ ਸਰਕਾਰ ਸੀਗੀ ਉਹਨੇ 75 ਸਾਲ ਹੋ ਗਏ ਅਕਾਲੀਆਂ ਨੂੰ, ਕਾਂਗਰਸ ਨੂੰ ਕੰਮ ਕਰਦੇ, ਹਜੇ ਆਪਣੀ ਸਰਕਾਰ ਨੂੰ ਆਮ ਆਦਮੀ ਪਾਰਟੀ ਨੂੰ ਹਜੇ ਕਿੰਨਾ ਚਿਰ? 6.5 ਮਹੀਨੇ ਹੋਏ ਨੇ, ਠੀਕ ਹੈ ਜੀ, 6.5 ਮਹੀਨੇ 'ਚ ਹੁਣ ਕੀ ਕੁਛ ਕਰ ਦੇਵੇ? ਹਜੇ ਤਾਂ ਦੇ ਤਕਰੀਬਨ ਘੱਟੋ ਘੱਟ ਹਜੇ 2-2.5 ਸਾਲ ਲੱਗਣਗੇ ਜੀ ਕੰਮ ਕਰਨ ਨੂੰ। ਦੇਖੋ ਸੀ ਜਿੰਨੇ ਕੀਤੇ ਆ ਉਹ ਕਿੱਦਾਂ ਦੇ? ਵਧੀਆ ਕੀਤੇ ਆ ਜੀ, ਬਿੱਲ ਵੀ ਮਾਫ਼ ਹੋਇਆ ਜੀ, ਮੇਰਾ ਖੁਦ ਆਪਣਾ ਮਾਫ਼ ਹੈ ਜੀ ਬਿੱਲ, ਹਾਂਜੀ ਕੀਤਾ ਜੀ, ਕੋਈ ਐਸੀ ਗੱਲ ਨਹੀਂ। ਮੈਨੂੰ ਘੱਟੋ ਘੱਟ ਜੀ 3,000-3,500 ਰੁਪਏ ਬਿੱਲ ਦਾ ਹੁੰਦਾ ਸੀਗਾ ਜੀ, ਹੁਣ ਮੈਨੂੰ ਬਿਲਕੁਲ 0 ਆਇਆ ਜੀ। ਤੁਸੀਂ ਖੁਸ਼ ਹੋ ਉਹਨਾਂ ਦੇ? ਹਾਂਜੀ ਖੁਸ਼ ਆ ਜੀ, ਮੇਰੇ ਬੱਚੇ ਵਧੀਆ ਪੜ੍ਹਾਈ, ਸਾਡੇ ਟੀਚਰ ਲੱਗੇ ਨੇ, ਸਾਡਾ ਸਕੂਲ ਵਧੀਆ। ਮੇਰੇ ਪਿੰਡ ਦੇ ਵਿੱਚ 35 ਬੈੱਡਾਂ ਦਾ ਹੋਸਪਿਟਲ ਸੀਗਾ ਜੀ, ਉਹਨੂੰ ਘੱਟ ਬਣਿਆ ਸੀਗਾ 2001 'ਚ ਬਣਿਆ ਸੀਗਾ ਜੀ ਉਹ, ਹੁਣ ਇਹ ਆਮ ਆਦਮੀ ਪਾਰਟੀ ਸਾਡੇ ਗੈਰੀ ਵਡਿੰਗ ਜੀ ਨੇ ਮੇਰੇ ਆਪਣੇ ਮਲੋਹ ਤੋਂ ਉਹਨਾਂ ਨੇ ਬਣਵਾਇਆ ਜੀ ਹੁਣ, ਅਤੇ ਉਹ ਜਿਹੜਾ ਹਸਪਤਾਲ ਜੀ ਬਿਲਕੁਲ ਡਾਕਟਰ ਆ ਗਏ ਜੀ ਉਹਦੇ ਵਿੱਚ, ਅਤੇ ਹੁਣ ਚੱਲਣ ਲੱਗ ਗਿਆ ਜੀ। ਵਧੀਆ ਕੰਮ ਆ ਜੀ, ਚੱਲ ਰਿਹਾ ਸੀ ਕੰਮ ਤੁਹਾਡੇ ਹੱਥ 'ਚ ਕਿੰਨੇ ਹੋਏ ਕਿ ਹੋਏ ਆ? ਹਾਂਜੀ ਹੈਗੇ ਆ ਜੀ, ਵਧੀਆ ਹੋਇਆ ਜੀ, ਐਸੀ ਗੱਲ ਨਹੀਂ ਜੀ। ਬਸ ਆ ਜੀ, ਇੱਕ ਤਾਂ ਜਿਹੜਾ ਸਰਕਾਰ ਆ ਆਧਾਰ ਕਾਰਡ ਵਗੈਰਾ ਬੰਦ ਕਰ ਦੇਵੇ ਸਾਨੂੰ ਤਾਂ ਰੁਜ਼ਗਾਰ ਆ। ਨੰਬਰ ਦਿਓਗੇ? ਅਸੀਂ ਇਹਨਾਂ 10-10 ਹੀ ਦੇਵਾਂਗੇ ਜੀ। ਮਾਨ ਸਰਕਾਰ ਨੂੰ 6 ਮਹੀਨੇ ਹੋ ਗਏ ਨੇ, ਕਿੱਦਾਂ ਦੀ ਲੱਗੀ ਕਾਰਗੁਜ਼ਾਰੀ? ਲੈ ਪੂਰੀ ਵਧੀਆ ਜੀ, ਪੂਰੀ ਵਧੀਆ, ਐਂ ਸਿਰਾ ਪੂਰਾ ਸਿਰਾ ਹੀ ਲਾਦੀ ਹੈ? ਹਾਂ ਲੈ ਪੂਰਾ ਸਿਰਾ। ਕਿਹੜੇ ਕੰਮ ਵਧੀਆ? ਖਾਲੀ ਫਿਰਦੇ ਆ। ਅੱਛਾ, ਹਾਂ ਪੂਰਾ ਸਿਰਾ ਲਾਤਾ। ਹੋਰ ਅਸੀਂ ਤਾਂ ਖਾਲੀ ਫਿਰਦੇ, ਸਾਡੇ ਤਾਂ ਟੈਕਸ ਨਹੀਂ ਪੂਰੇ ਹੁੰਦੇ, ਸਾਡੇ ਨਾਲ ਤਾਂ ਕੋਈ ਬੁੜੀਆਂ ਚੜ੍ਹਦੀਆਂ ਨਹੀਂ, ਕੀ ਕਰੀਏ, ਦੁਖੀ ਹੋਏ ਪਏ ਆ ਅਸੀਂ ਤਾਂ। ਅਗਰ ਨੰਬਰ ਦੇਣੇ ਹੋਣਗੇ ਕਿੰਨੇ ਦੋਗੇ? 10 ਚੋਂ ਅਸੀਂ ਕਿੱਥੇ ਦੇਣੇ ਆ ਨੰਬਰ? ਨੰਬਰ ਅਸੀਂ ਨੰਬਰ ਨਹੀਂ ਦੇ ਸਕਦੇ ਨਾ ਜੀ ਨਾ। ਤੁਸੀਂ ਕਿੰਨੇ ਦੋਗੇ? 10 ਪਿਛਲੀ ਲਾਈਨ 'ਚੋਂ ਪਹਿਲੇ ਨੰਬਰ ਦੇ? ਵਧੀਆ ਨਹੀਂ ਲੱਗਿਆ ਤੁਹਾਨੂੰ? ਨਾ ਬਿਲਕੁਲ ਵੀ ਨਹੀਂ। ਅਸੀਂ ਪ੍ਰਾਈਵੇਟ ਵਾਲੇ ਤਾਂ ਪਿੱਟਦੇ ਆ, ਅਰੇ ਟੈਕਸ ਨਹੀਂ ਪੂਰੇ ਹੁੰਦੇ, ਮਾਲਕ ਦੁਖੀ ਨੇ, ਸਾਨੂੰ ਨਹੀਂ ਮਿਲਦੀ ਆ ਤੇਲ, ਗੜੇ ਕੱਢ, ਦਿਹਾੜੀ ਵੀ ਨਹੀਂ ਮਿਲਦੀ ਆ, ਫਿਰਦੇ ਆ ਵਿਹਲੇ ਭਾਈ, ਗੜੇ ਕੱਢ ਲੈ। ਆਧਾਰ ਕਾਰਡ ਚਾਲੂ ਰੱਖਣੇ, ਸਾਡਾ ਟੈਕਸ ਹੀ ਮਾਫ਼ ਕਰਨਾ ਚਾਹੀਦਾ ਗੱਡੀਆਂ ਦਾ, ਠੀਕ ਹੈ ਨਾ ਜੀ? ਸਾਡਾ ਟੈਕਸ ਨਹੀਂ ਪੂਰਾ, ਸਾਡੇ ਮਾਲਕਾਂ ਦਾ ਪੂਰੇ ਹੋ ਰਹੇ। ਤੇ ਸ਼੍ਰੀਲੰਕਾ ਵਾਲੇ ਹਾਲਾਤ ਪੈਦਾ ਹੋਣੇ ਨੇ, ਫ੍ਰੀ ਫ੍ਰੀ ਕਰਕੇ ਮਗਰੋਂ ਕਹਿਣਗੇ ਸਾਰਾ ਕੁਛ ਇੱਧਰ ਲਿਆਓ, ਕੀ ਕਰੀਏ, ਬਹੁਤ ਦੁਖੀ ਆ। ਆਹ ਦੇਖ ਲਓ ਆਹ ਖੜੀ ਆ, ਉਹ ਫੁੱਲ ਖੜੀ ਆ, ਉਹ ਭਰੀ ਖੜੀ ਆ, ਖਾਲੀ ਆ, ਉਹ ਓਵਰਲੋਡ ਜਾਂਦੀ ਆ, ਸਾਡੇ ਨਾਲ 5 ਸਵਾਰੀਆਂ ਆਉਂਦੀਆਂ ਨੇ। ਮੈਡਮ ਸਹੀ ਨੀ ਹੈ, ਦੇਣੇ ਹੋਏ 0 ਆ ਮੈਡਮ, 0-0-0। ਸਰ ਤੁਹਾਨੂੰ ਮਾਨ ਸਰਕਾਰ ਦੀ ਕਾਰਗੁਜ਼ਾਰੀ ਕਿੱਦਾਂ ਦੀ ਲੱਗੀ, ਕੰਮ ਕਿੱਦਾਂ ਦੇ ਲੱਗੇ? ਵਧੀਆ ਨਹੀਂ ਹੈ, ਵਧੀਆ ਨਹੀਂ ਲੱਗੇ। 10 ਨੰਬਰ ਦੇਣੇ ਹੋਣਗੇ ਕਿੰਨੇ ਦੋਗੇ? ਕਿਵੇਂ 10 ਚੋਂ ਨੰਬਰ ਦੇਣੇ ਹੋਗੇ ਕਿੰਨੇ ਦੋਗੇ ਮਾਨ ਸਰਕਾਰ ਨੂੰ? 0 ਹੀ ਆ। ਕੀ ਲੱਗਦਾ ਇਹੋ ਜਿਹੇ ਕਿਹੜੇ ਕੰਮ ਆ ਜਿਹੜੇ ਨਹੀਂ ਕਰ ਸਕੇ ਭਗਵੰਤ ਸਰਕਾਰ, ਜਿਸ ਕਰਕੇ ਤੁਸੀਂ 0 ਦੇ ਰਹੇ ਹੋ? ਹੁਣ ਹੋਏ ਨਹੀਂ ਕੰਮ ਦੁਨੀਆ ਦੇ ਜੀ, ਇਹੀ ਕੁਝ ਹੋਇਆ ਪਹਿਲਾਂ ਉਹਦੀ ਵਾਰਦਾਤ 3 ਆਪਣੇ 1 ਮਹੀਨੇ 'ਚ 3 ਵੋਟ ਪਾ ਗਈਆਂ ਜੀ, ਉਹ ਕਾਹਦੀ ਗੱਲ ਤੁਸੀਂ? ਕਦੇ ਇਹੋ ਜਿਹਾ ਵਾਰਦਾਤ ਕਦੇ ਹੋਈ ਆ? ਇਹ ਸਿੱਧੇ ਗੋਲੇ ਚੱਲਦੇ ਹਨ। ਸਤਿ ਸ਼੍ਰੀ ਅਕਾਲ ਬਾਪੂ ਜੀ, ਤਾਂ ਕਿੱਦਾਂ ਦੀ ਲੱਗੀ ਕਾਰਗੁਜ਼ਾਰੀ ਮਾਨ ਸਰਕਾਰ ਨੂੰ, 6 ਮਹੀਨੇ ਹੋ ਗਏ ਨੇ? ਸਾਨੂੰ ਤਾਂ ਕੋਈ ਚੰਗੀ ਲੱਗੀ ਨਹੀਂ, ਚੰਗੀ ਲੱਗੀ ਨਾ। ਕੀ ਕੰਮ ਆ ਜਿਹੜੇ ਨਹੀਂ ਕਰ ਸਕੀ ਹਾਲੇ ਤੱਕ ਭਗਵੰਤ? ਹਾਲੇ ਤੱਕ ਉਹਨਾਂ ਨੇ ਨਾ ਜਿਹੜੇ ਜਨਾਨੀਆਂ ਨੂੰ ਦੇਣੇ ਸੀਗੇ 100-1,000 ਰੁਪਇਆ, ਉਹ ਵੀ ਨਹੀਂ ਦਿੱਤਾ ਹੈਗਾ, ਅਤੇ ਨਾ ਬੁਢਾਪਾ ਪੈਨਸ਼ਨ, ਅਤੇ ਨਾ ਮਹਿੰਗਾਈ, ਉਹਦੇ 'ਤੇ ਕਤਲੇਆਮ ਸ਼ਰੇਆਮ ਹੋ ਰਹੇ ਆ। ਅਤੇ ਬਿਜਲੀ ਬਿੱਲ ਵਗੈਰਾ ਜਿਹੜੇ ਕਹਿੰਦੇ ਮਾਫ਼ ਹੋਏ ਤੁਹਾਡੇ? ਨਹੀਂ, ਬਿਜਲੀ ਦਾ ਬਿੱਲ ਕੋਈ ਮਾਫ਼ ਮੂਫ ਹੁੰਦੇ, ਝੂਠੀਆਂ ਗੱਲਾਂ ਹੈਗੀਆਂ ਸਾਰੀਆਂ ਜਿਹੜੀ ਗੱਲ ਆ, ਉਹ ਬਿਜਲੀ ਦੇ ਬਿੱਲ ਸਗੋਂ ਲੈਣ, ਇਹ ਪਰ ਮਹਿੰਗਾਈ ਜਿਹੜੀ ਉਹ ਘੱਟ ਕਰਨ, ਜਿਹੜੀ ਮਹਿੰਗਾਈ ਹੈਗੀ ਨਾ ਉਹ ਘੱਟ ਕਰਨੀ ਚਾਹੀਦੀ ਉਹਨਾਂ ਨੂੰ, ਬੇਸ਼ੱਕ ਬਿਜਲੀ ਦਾ ਬਿੱਲ ਲੈ ਲੈਣ, ਕੋਈ ਪ੍ਰਵਾਹ ਨਹੀਂ। ਅਤੇ 10 ਚੋਂ ਜੇ ਤੁਸੀਂ ਨੰਬਰ ਦੇਣੇ ਹੁਣ ਮਾਨ ਸਰਕਾਰ ਨੂੰ ਕਿੰਨੇ ਦੋਗੇ? 10 ਹਾਂਜੀ 10 ਮਾਨ ਸਰਕਾਰ ਨੂੰ ਕਿੰਨੇ ਨੰਬਰ ਦੋਗੇ 10 ਚੋਂ?
ऐसा चाहू राज नहा मिले सबन को अन्न छोट बड़े सब बसे विदास रहे परेशान सानू मुफ्त की चीज कोई नहीं चाहिए हैगी नौकरियां दे नौजवान पढ़िया 1500 दे 2500 नहीं 3000 बजुर्गों की पेंशन करना जिहड़ियां फ्री चीजा की कोई लोड़ नहीं किसी बुढ़िया टिकटा फ्री बंदियां नू दो किराया बुढ़े रुलदे फिरदे आ सानू कोई लोड़ नहीं सरकार की ना सानू फ्री किसी चीज़ की लोड़ आ बचो नौकरियां देन जिहड़ी बेरोजगारी अज धियां तां कहिंदा बचाओ पुत्तां नू नशे कहिंदे खिलाउंदे आ इह धियां कित्थे नू जाणगियां बच के ਧੀਆਂ ਕਿੱਥੇ ਨੂੰ ਜਾਣਗੀਆਂ ਬਚ ਕੇ ਨੌਜਵਾਨ ਜਿਹੜੇ ਮੁੰਡੇ ਕਰਦੇ ਆ ਘਰਾਂ ਦੇ ਘਰ ਨਿਗਾਸ ਨੂੰ ਮੂਸੇ ਵਾਲਦੇ ਆ ਹੈ ਇਹਨੇ ਨੇ ਕੀ ਕਿਉਂ ਜਿਹੜੀ ਸਕਿਉਰਟੀ ਢਾਈ ਕਿਸ ਕਰਕੇ ਢਾਈ ਇਹਨੇ ਹੈ ਮਰਵਾਉਣ ਵਾਲਾ ਇਹ ਬੰਦਾ ਇਹਨੇ ਮਰਵਾਇਆ ਅਸੀਂ ਮੂੰਹ ਦੇ ਗਾਂ ਉਮਰਾਂ ਇੱਥੇ ਹੱਕਾਂ ਮਾਰ ਮਾਰ ਕੇ ਰੋਟੀਆਂ ਖਾਣੀਆਂ ਬਾਡਿਆਂ 'ਚ ਇਹਨਾਂ ਨੂੰ ਕੰਮ ਦੇਣ ਘਰੇ ਨਾ ਅਤੇ ਜਿਹੜਾ ਬਜ਼ੁਰਗ ਬੈਠੇ ਇਹੋ ਜਿਹਾ ਨਾ ਦੇਣ ਹੁਣ ਮੈਂ ਛੋਟੀ ਨੌਕਰੀ ਕਰੀ ਆ ਬੱਚੇ 25000 ਰੁਪਇਆ ਮੇਰੀ ਪੈਨਸ਼ਨ ਆ ਮੇਰਾ ਮੁੰਡਾ ਦਾ ਰੋਡ ਵਿੱਚ ਟਰੈਵਲ ਆਉਣ ਵਾਲਾ ਚੰਨੀ ਜਾਣਦੇ ਸਾਰੇ ਤੁਸੀਂ ਸਾਨੂੰ ਸਾਰੇ ਹਾਂਜੀ ਠੀਕ ਆ ਅਸੀਂ ਕੋਈ ਵੀ ਚੀਜ਼ ਫ੍ਰੀ ਨਹੀਂ ਲੈਣੀ ਨਾ ਲੈਣ ਦੀ ਲੋੜ ਆ 2800 ਰੁਪਇਆ ਬਿਲਕੁਲ ਕੋਈ ਸਾਨੂੰ ਫ੍ਰੀ ਨਹੀਂ ਚਾਹੀਦੀ ਅਸੀਂ ਇਹ ਕਹਿੰਦੇ ਹੈਗੇ ਹਾਂ ਵੀ ਕਾਰੋਬਾਰ ਸਾਨੂੰ ਵਧੀਆ ਮਿਲਣ ਸਾਡੇ ਬੱਚਿਆਂ ਨੂੰ ਚੰਗਾ ਕੰਮ ਮਿਲੇ ਹਾਂ ਜਿਹੜੀ ਗੱਲ ਆ ਜਿਹੜੇ ਪੜ੍ਹੇ ਲਿਖੇ ਲੋਕ ਤੁਹਾਡੇ ਵਰਗੇ ਹੀ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ ਵੀ ਹੈ ਕਮ ਸੇ ਕਮ ਉਹਨਾਂ ਨੌਕਰੀਆਂ ਤੋਂ ਇੱਕ ਬੰਦੇ ਨੂੰ ਨੌਕਰੀ ਦੇਂਦੇ ਆ ਅਤੇ ਕਹਿੰਦੇ ਅਸੀਂ 1000 ਬੰਦੇ ਨੂੰ ਨੌਕਰੀ ਦਿੱਤੀ ਝੂਠੀਆਂ ਗੱਲਾਂ ਸਾਰੀਆਂ ਇਹ ਸਭ ਇਹਨਾਂ ਦੀ ਇੱਕ ਸਿਆਸਤ ਦੀ ਵੋਟਾਂ ਲੈਣ ਦੀ ਹੁਣ ਬੀਬੀਆਂ ਨੂੰ ਬੀਬੀਆਂ ਕਿਤੇ ਜ਼ਿਆਦਾ ਆ ਬੰਦੇ ਕੰਮ ਕਰਦੇ ਆ ਲੋਨ ਦਿੱਤਾ ਬੁੜੀਆਂ ਨੂੰ ਬੰਦਿਆਂ ਦੀ ਤਾਂ ਕਦਰ ਨਹੀਂ ਹੈ ਇਹਨਾਂ ਨੇ ਕਾਹਦਾ ਇਹ ਮਾਨ ਸਰਕਾਰ ਦਾ ਦੱਸਿਆ ਮੈਨੂੰ ਤਾਂ ਜਿਵੇਂ ਕਿ ਆਪਾਂ ਲੋਕਾਂ ਨਾਲ ਗੱਲਬਾਤ ਕੀਤੀ ਲੋਕਾਂ ਤੋਂ ਪੁੱਛਿਆ ਕਿ ਕਿੱਦਾਂ ਦੀ ਕਾਰਗੁਜ਼ਾਰੀ ਲੱਗੀ ਕਿਉਂਕਿ ਨਵੀਂ ਸਰਕਾਰ ਬਣੀ ਹੈ ਭਗਵੰਤ ਮਾਨ ਦੀ 6 ਮਹੀਨੇ ਹੋ ਗਏ ਨੇ ਅਤੇ ਉਹਨਾਂ ਦੀ ਕਾਰਗੁਜ਼ਾਰੀ ਕਿੱਦਾਂ ਦੀ ਲੱਗੀ ਹੋਰ ਵਧੇਰੇ ਅਪਡੇਟ ਸੀ ਤੁਸੀਂ ਦੇਖਦੇ ਹੋ ਲੁਧਿਆਣਾ ਟਾਈਮਸ ਮੈਂ ਹਰਸ਼ ਕੌਰ ਕਿਆ ਮੈਂ ਦਰਸ਼ੀ ਨਾਲ